जी संगत जी, इस मुद्दे से गलबात करने वास्ते असी यूएसए न्यू जर्सी की सिख संगत चो सरदार गुरचरणजीत सिंह लांबा जो कि एडिटर रह चुके ने संत सिपाही मैगजीन दे और न्यू जर्सी यूएसए दे विच ने और यूएसए का यह वाकया है तो यूएसए की संगत दे नाल गल करना जी है लाजमी हो जाता। असी सब तो पहले गुरफते की सान करते हैं जी। वाहगुरु जी का खालसा वाहगुरु जी की फतेह। लांबा साहब रामनाथ गोविंद फेसबुक ट्विटर पेज दे उपर पंदी हैगी जिहदे विच जो कि मूल मंत्र दे पाठ दी जिहड़ी कि उपर नृत्य किया जा रहा है। हुण नृत्य करना एक डिफरेंट चीज है और उस तो इलावा है कि देखा जाए तो जो रिसाइट किया जा रहा है उच्चारण किया जा रहा है जेडे लोग उ मूल मंत्र पढ़ रहे है वीडियो स्क्रीन ते देख भी रही हैगी बिल्कुल लंघे सिर जगा बिना सिर कजे जगा मूल मंत्र का उच्चारण कर रहे हैं और जो कि नृत्य भी ओर किया जा रहा है और जो कि वीडियो जी है पोस्ट कर दी जा रही है की कहना चाहोगे इस उपर ताड़ी की जो कि यूएसए की संगत यूएसए के रेंदे है उन्नीस साल तो यूएसए की सिंह संगत की सोच रही इस बारे। देखो जी ये कोई भी दुविधा नहीं हैगी कोई भी शक शुभा की गुंजाइश नहीं हैगी कि यह बिल्कुल हिरदे विदारक ते दिल वलूंदरण वाली गल है और सब तो वड्डी हैरानी की यह गल है कि जेड़ा हिंदुस्तान दे भारत का सर्वोच्च जेड़ा ओहदा है वो ये चीज कर रहा है वो इहदी जिम्मेवार हैगा वो उसकी मौजूदगी दे विच हो रहा हैगा ये तो बहुत ही शर्मकुन है शर्म वाली गल हैगी है। आम तौर दे उत्ते कदे भी ये शुरू तो रहा है राष्ट्रपति दा ओहदा भावें ओ कुछ करे ना करे पर वो एक ऐसा ओहदा सी जिन्हों कदी भी विवादां दे विच नहीं लियाया जांदा कदी उहदा कार्टून नहीं बनता कदी उत्ते ते टिप्पणी नहीं हुंदी कदी कुछ नहीं सी हुंदा पर ये पहली बारी हो रहा है शायद राष्ट्रपति वल्लों खुद ही आप ही वो वीडियो पाणी राष्ट्रपति भवन वल्लों पाणी इसका मतलब है कि बहुत ही गैर जिम्मेवारी का एहसास ये करांदा हैगा। दूसरी चीज के जिहड़ी सिख परंपरावां इस तो पहले भी यह इतिहास भी जानदा साडा जानदा है कदी पोते दी कदी बाबे दी यह उत्ते थले हुंदी रहिंदी है सिखां दे उत्ते पंजाब दे उत्ते कई हुक्मरान राज कर चुके हन खास करके जदों अंग्रेज इत्थे आए सब तो पहला उन्होंने काम किया वह यह सी कि सिख इतिहास नूं पढ़िया सिख इतिहास नूं समझण दी कोशिश कीती और खास करके जो उन्होंने सारा वेरवा लिया तो जिन्होंने पंथ प्रकाश पंगू ने लिखा है उसने यह कहा जी अपनी रिपोर्ट भेजी उन्हें कहा कि खालसा होवे खुद खुदा जिम खूबी खूब खुदाए ईन ना मने आन की एक सच्चे बिन पातशाह है। खालसा जो है यह स्वतंत्र है और यह सिर्फ अकाल पुरख के अधीन है पर जेकर इस तरह दिया जेड़े हुक्मरान है जिन्हें हुकूमत करनी है अगर वो साडे एहसास उसनू नहीं पता तां इह तां बहुत ही अफसोस वाली गल है। इहदे विच दो गल्लां या ते उन्होंने जान बुझ के कीता और या अणजाणे विच कीता दोनों हालतां दे विच इह माफी योग नहीं है पर इत्थे मैं एक गल कह देनी चाहवांगा जरूर कहनी चाहवांगा शायद कौम विच जागरूकता वध रही है शायद कौमी तौर दे उत्ते कुछ जागरूकता जिहड़ी है आई है वह भी इस तरह लगता है कि जिवें भांडा भरदा जा रहा है ते वह फिर हुण बर्दाश्त तो बाहर जा रहा है जिवें हुण एक दिन पहले दी दर्शनी ज्योड़ी दी गल है वह एक बिल्कुल वक्खरा मामला है पर दूसरे पासे इदां है ये जिहड़ी तुसीं डांस की गल करदे हो नच्चण कुद्दण की गल करदे हो यह कोई पहली बारी नहीं हो रहा तुहानूं शायद भुल गया असीं भुल गए हाँ कि इस तों पहले भी आसा दी वार दे उत्ते भी एक ताल कटोरा गार्डन दे विच एक प्रोग्राम होया सी जिहदे विच भरतनाट्यम कीता सी इस तों बाद विच इत्थे अमरीका दे विच भी जिहड़े अमरीकन हन उन्हां दे विचों कुछ बंदियां नूं लै के ते कीर्तन करदिआं होया ओह नचदे टपदे ते डांस करदिआं इस तों अलावा एक नहीं जे तुसीं थोड़ा जिहा भी देखो
ਤੁਹਾਨੂੰ ਘੱਟੋ ਘੱਟ 10-15 ਇਸ ਤਰ੍ਹਾਂ ਦੀਆਂ ਵੀਡੀਓ ਮਿਲਣਗੀਆਂ ਜਿਹਦੇ ਵਿੱਚ ਸ਼ਬਦ ਦੇ ਉੱਤੇ ਕੀਰਤਨ ਦੇ ਉੱਤੇ ਜਿਹੜਾ ਨਾਚ ਕਰਾਇਆ ਜਾ ਰਿਹਾ। ਲਾਵਾ ਸਾਹਿਬ ਮੈਂ ਤੁਹਾਡੀ ਗੱਲ ਇੱਕ ਵਾਰ ਹੋਰ ਇੱਕ ਹੋਰ ਘਟਨਾ ਵੱਲ ਧਿਆਨ ਦੇਣਾ ਚਾਹਾਂਗਾ। ਦੋ ਢਾਈ ਸਾਲ ਪਹਿਲੇ ਵੀ ਦਿੱਲੀ ਦੇ ਵਿੱਚ ਇਹ ਘਟਨਾ ਹੋਈ ਸੀਗੀ, ਮੂਲ ਮੰਤਰ ਦੇ ਉੱਪਰ ਜੋ ਕਿ ਡਾਂਸ ਕੀਤਾ ਗਿਆ ਸੀਗਾ, ਹੋਰ ਕੁਝ ਗੁਰੂ ਜੀ ਸੰਸਥਾ ਜਿਹੜੇ ਮੰਨਣ ਵਾਲੇ ਦਿੱਲੀ ਦੇ ਵਿੱਚ, ਜਿਹੜੇ ਜਿਹਨਾਂ ਦਾ ਆਸ਼ਰਮ ਹੈਗਾ ਇੱਥੇ ਸਾਊਥ ਦਿੱਲੀ ਦੇ ਵਿੱਚ, ਔਰ ਉਹਨਾਂ ਨੂੰ ਮੰਨਣ ਵਾਲੇ ਕੁਛ ਲੋਕਾਂ ਵੱਲੋਂ ਉਹਨਾਂ ਦੇ ਜਗਰਾਤੇ ਦੇ ਵਿੱਚ ਜੋ ਕਿ ਮੂਲ ਮੰਤਰ ਦੇ ਉੱਪਰ ਪਰਿਵਾਰ ਦੀਆਂ 4 ਕੁੜੀਆਂ ਵੱਲੋਂ ਡਾਂਸ ਕੀਤਾ ਗਿਆ ਸੀਗਾ, ਤੇ ਅਕਾਲ ਚੰਨ ਨੇ ਸੰਗਤਾਂ ਨਾਲ ਮਿਲ ਕੇ ਉਹ ਪਤਾ ਲੱਗਿਆ ਜਦੋਂ ਸੰਗਤਾਂ ਦੇ ਥਰੂ ਕਿ ਵੀ ਕਿੱਥੇ ਉਹ ਰਹਿੰਦੇ ਨੇ, ਤੇ ਅਕਾਲ ਚੰਨ ਦੀ ਟੀਮ ਨੇ ਦਾਸ ਸਾਹਿਬ ਜਾ ਕੇ ਉਹ ਸੰਗਤਾਂ ਦੇ ਨਾਲ ਜਾ ਕੇ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਨੂੰ ਸਮਝਾਇਆ ਸੀਗਾ, ਤੇ ਉਹਨਾਂ ਦੇ ਪਰਿਵਾਰ ਨੇ ਉਹਦੀ ਗਲਤੀ ਮੰਨੀ ਸੀ। ਉਹਨਾਂ ਨੇ ਕਿਹਾ ਕਿ ਸਾਡੇ ਤੋਂ ਜਾਣੇ ਅਣਜਾਣਾ ਹੋਈ ਹੈ, 4 ਕੁੜੀਆਂ ਜਿਹੜੀਆਂ ਹੈਗੀਆਂ ਉਹ ਬਹੁਤ ਰੋ ਪਈਆਂ ਸੀਗੀਆਂ, ਔਰ ਉਹਦਾ ਬਿਆਨ ਵੀ ਅਕਾਲ ਚੰਨ ਵਾਲੇ ਦਾਸ ਨੇ ਉਹਨਾਂ ਦੇ ਇੰਟਰਵਿਊ ਕੀਤੀ ਸੀ, ਉਹਨਾਂ ਨੇ ਮਾਫੀ ਮੰਗੀ ਸੀਗੀ ਔਰ ਇਸ ਗੱਲ ਦੇ ਉੱਪਰ, ਉਹ ਇੱਕ ਜੈਨੂਅਨ ਇੱਕ ਸਮਝ ਚ ਆਇਆ ਸੀਗਾ ਕਿ ਸ਼ਾਇਦ ਉਹ ਅਣਜਾਣਿਆਂ ਬੱਚਿਆਂ ਤੋਂ ਹੋਇਆ ਸੀ, ਬਹੁਤ ਰੋਈਆਂ ਸੀਗੀਆਂ ਬੱਚੀਆਂ। ਹਮੇ ਇਸ ਬਾਰੇ ਮੇ ਕੁਛ ਵੀ ਨਹੀਂ ਪਤਾ ਥਾ, ਜੋ ਹਮਨੇ ਮਰਿਆਦਾ ਤੋੜੀ ਹੈ ਉਸਕੇ ਲਈ ਹਮੇ ਬਹੁਤ ਖੇਦ ਹੈ, ਸਾਰੀ ਸਿੱਖ ਸੰਗਤ ਕੋ ਔਰ ਸੱਚੇ ਪਾਤਸ਼ਾਹ ਸੇ ਹਮ ਮਾਫੀ ਮੰਗਤੇ ਹੈਂ, ਵੀ ਆਰ ਸੋ ਸੌਰੀ। ਪਰ ਕਿਤੇ ਕਿਤੇ ਜਾਣ ਬੁੱਝ ਕੇ ਵੀ ਕੀਤਾ ਜਾ ਰਿਹਾ, ਔਰ ਲਗਾਤਾਰ ਜੇ ਆਲਰੇਡੀ ਇਹੋ ਜਿਹੀ ਘਟਨਾਵਾਂ ਹੋ ਚੁੱਕੀਆਂ, ਜ਼ਿਆਦਾ ਪੁਰਾਣੀ ਨਹੀਂ ਹੈ, 2 ਸਾਲ ਪੁਰਾਣੀ ਹੈ, ਤੇ ਉਦੋਂ ਬਹੁਤ ਵੱਡਾ ਵਿਵਾਦ ਬਣਿਆ ਸੀਗਾ, ਉਸਦੇ ਬਾਅਦ ਵੀ ਕੀ ਲੋਕਾਂ ਨੂੰ ਹੁਣ ਤੱਕ ਸਮਝ ਨਹੀਂ ਆ ਰਹੀ ਹੈ ਕਿ ਵੀ ਮੂਲ ਮੰਤਰ ਦੇ ਉੱਪਰ ਡਾਂਸ ਨਹੀਂ ਕੀਤਾ ਜਾਣਾ ਚਾਹੀਦਾ, ਉਸਦਾ ਕੋਈ ਸਬਕ ਨਹੀਂ ਲਿਆ ਜਾ ਰਿਹਾ। ਜੀ ਮੈਂ ਇਹਦੇ ਬਾਰੇ ਤੁਹਾਨੂੰ ਕਹਿਣਾ ਚਾਹਾਂਗਾ, ਜ਼ਰੂਰ ਬੜੀ ਜ਼ਿੰਮੇਵਾਰੀ ਦੇ ਨਾਲ ਕਹਿਣਾ ਚਾਹਾਂਗਾ, ਭਾਵੇਂ ਇਹ ਡਾਂਸ ਹੈ, ਭਾਵੇਂ ਫਿਲਮੀ ਅਦਾਕਾਰਾਂ ਦਾ ਹਰਿਮੰਦਰ ਸਾਹਿਬ ਵਿੱਚ ਆ ਕੇ ਅਦਾਕਾਰੀ ਦੇ ਤੌਰ ਦੇ ਉੱਤੇ ਆਣਾ ਜਾਂ ਕੋਈ ਹੋਰ ਜਿਹੜੀਆਂ ਬੇਹੁਰਮਤੀ ਦੀਆਂ ਘਟਨਾਵਾਂ ਹੈ, ਅਸਲ ਵਿੱਚ ਇਸਦੀ ਜਾਂ ਐਸੀਆਂ ਫਿਲਮਾਂ ਬਣਨੀਆਂ ਜਿਨ੍ਹਾਂ ਦੇ ਵਿੱਚ ਬਾਰ ਬਾਰ ਸਿੱਖੀ ਦਾ ਮਜ਼ਾਕ ਉਡਾਇਆ ਜਾਂਦਾ ਹੈ, ਸ਼੍ਰੋਮਣੀ ਕਮੇਟੀ ਦੀ ਕਈ ਵਾਰ ਉਹਨਾਂ ਨੂੰ ਮਨਜ਼ੂਰੀ ਮਿਲ ਜਾਣੀ, ਫਿਰ ਮਨਜ਼ੂਰੀ ਵਾਪਸ ਲੈ ਲੈਣੀ, ਫਿਰ ਕਹਿਣਾ ਜੀ ਅਕਾਲ ਤਖ਼ਤ ਸਾਹਿਬ ਦੀ ਟੀਮ ਜਾ ਕੇ ਉਹ ਫਿਲਮ ਦੇਖੇਗੀ। ਇੱਕ ਪਾਸੇ ਤਾਂ ਕਿਹਾ ਜਾਂਦਾ ਹੈ ਕਿ ਐਸੀਆਂ ਵਾਈਟ ਫਾਹਿਸ਼ ਫਿਲਮਾਂ ਜਿਹੜੀਆਂ ਉਹ ਨਾ ਦੇਖੀਆਂ ਜਾਣ, ਇਹਦਾ ਮਤਲਬ ਅਕਾਲ ਤਖ਼ਤ ਸਾਹਿਬ ਜਾ ਕੇ ਉਹ ਦੇਖੇਗਾ। ਦਰਅਸਲ ਗੱਲ ਇਹ ਹੈ, ਇਹਦੇ ਤੇ ਕੌਮੀ ਤੌਰ ਦੇ ਉੱਤੇ, ਕੌਮੀ ਰੂਪ ਵਿੱਚ ਸਾਡਾ ਪੂਰੀ ਕੌਮੀ ਤੌਰ ਤੇ ਅਵੇਸਲਾਪਣ ਹੈ, ਜਿਹਨੂੰ ਅਕਬਰ ਅਲਾਬਾਦੀ ਦੇ ਲਫ਼ਜ਼ਾਂ ਵਿੱਚ ਅਗਰ ਕਹਿ ਲਿਆ ਜਾਏ ਕਿ ਜੋ ਬਾਤ ਮੁਨਾਸਿਬ ਹੈ ਉਸੇ ਹਾਸਿਲ ਨਹੀਂ ਕਰਤੇ, ਜੋ ਆਪਣੀ ਗਿਰੇ ਮੇ ਹੈ ਉਸੇ ਖੋ ਵੀ ਰਹੇ ਹੈ, ਬੇਇਲਮ ਵੀ ਹਮ ਲੋਗ ਹੈ, ਗਫਲਤ ਵੀ ਹੈ ਤਾਰੀ, ਅਫਸੋਸ ਕੀ ਅੰਧੇ ਵੀ ਹੈ ਔਰ ਸੋ ਵੀ ਰਹੇ ਹੈ। ਸਾਡੇ ਕੌਮੀ ਤੌਰ ਦੇ ਉੱਤੇ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ, ਜੋ ਮਰਜ਼ੀ ਜੋ ਕਰਕੇ ਚਲਾ ਜਾਏ, ਜਿਹੜਾ ਮਰਜ਼ੀ ਸਾਨੂੰ ਇੱਕ ਜਿਵੇਂ ਉਹ ਸਮਝਦੇ ਹੈਗੇ ਪੱਥਰ ਦੇ ਬੁੱਤ ਹੈਗੇ ਹੈ ਜਾਂ ਮੁਰਦਾ ਹੈਗੇ ਹੈ, ਇਹਨਾਂ ਨੂੰ ਜੋ ਮਰਜ਼ੀ ਤੁਸੀਂ ਕਰੀ ਜਾਓ, ਇਹਨਾਂ ਦੀ ਟੋਲਰੈਂਸ ਬੜੀ ਹੈ, ਇਹ ਨਹੀਂ ਬੋਲਣਗੇ। ਔਰ ਇਹੀ ਹੁੰਦਾ ਵੀ ਰਿਹਾ ਹੈਗਾ, ਜਿਹਨਾਂ ਦੀ ਜ਼ਿੰਮੇਵਾਰੀ ਹੈ ਉਹ ਚੁੱਪ ਵੀ ਨਹੀਂ ਕਰਦੇ, ਉਹ ਬਲਕਿ ਉਹਨਾਂ ਦੀ ਉਹਦੇ ਵਿੱਚ ਸ਼ਮੂਲੀਅਤ ਹੋ ਜਾਂਦੀ ਹੈ। ਜਦੋਂ ਸੰਸਥਾਵਾਂ ਵਿੱਚ ਸ਼ਾਮਿਲ ਹੋ ਜਾਣ ਤਾਂ ਫਿਰ ਉਸਦੇ ਬਾਅਦ, ਔਰ ਇਹਦੇ ਵਿੱਚ ਜਿਹੜੀ ਮੇਨ ਜ਼ਿੰਮੇਵਾਰੀ ਹੈਗੀ ਹੈ, ਅੱਜ ਤੱਕ ਕੋਈ ਐਸਾ ਮਾਡਲ ਕੋਡ ਆਫ ਕੰਡਕਟ ਜਾਂ ਵਾਰਨਿੰਗ ਜਾਂ ਹੋਰ ਕੋਈ ਚੀਜ਼ ਨਹੀਂ ਦਿੱਤੀ ਗਈ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਯਾਦ ਕਰਾਉਣਾ ਚਾਹਾਂਗਾ, ਕਾਫੀ ਸਾਲ ਪਹਿਲੇ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਅਦਾਕਾਰ ਕੋਈ ਐਕਟਰੈਸ ਆਈ ਸੀ, ਉਹਨੇ ਬੜੇ ਹੀ ਅਜੀਬ ਜਿਹੇ ਕੱਪੜੇ ਪਾ ਕੇ ਤੇ ਹਰਿਮੰਦਰ ਸਾਹਿਬ ਵਿੱਚ ਉਸਨੇ ਮੱਥਾ ਟੇਕਿਆ, ਔਰ ਬੜੇ ਅਜੀਬ ਤਰੀਕੇ ਨਾਲ ਉੱਥੇ ਇੱਕ ਨਿਹੰਗ ਸਿੰਘ ਸਨ, ਉਹਨਾਂ ਨੇ ਉਹਦੀ ਸਾਰੀ ਯੂਨਿਟ ਜਿਹੜੀ ਸੀ ਸਾੜ ਦਿੱਤੀ ਸੀ ਪਰਿਕਰਮਾ ਦੇ ਵਿੱਚ। ਉਸ ਦਿਨ ਤੋਂ ਬਾਅਦ ਕੋਈ ਕੁਛ ਨਹੀਂ ਹੋਇਆ, ਪਰ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਸੰਤ ਫਤਿਹ ਸਿੰਘ ਪ੍ਰਧਾਨ ਬਣੇ, ਉਹਨਾਂ ਨੇ ਫਿਰ ਨਾਨਕ ਨਾਮ ਜਹਾਜ਼ ਜਿਹੜੀ ਹੈ ਉਹ ਪਹਿਲੀ ਵਾਰੀ ਹੋਈ, ਨਕਲੀ ਆਨੰਦ ਕਾਰਜ ਦਿਖਾਏ ਗਏ, ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ। ਸੋ ਅਸਲ ਵਿੱਚ ਜਿਹੜੀ ਇਹ ਸਾਰੀਆਂ ਚੀਜ਼ਾਂ ਜਦੋਂ ਚੱਲਦੀਆਂ ਰਹਿਣਗੀਆਂ ਫਿਰ ਇਹਨਾਂ ਦਾ ਨਤੀਜਾ ਇਹੀ ਹੋਏਗਾ। ਇਸ ਇਹਦੇ ਚ ਜਿਹੜੀ ਜ਼ਿੰਮੇਵਾਰੀ ਹੈਗੀ ਹੈ ਅਸੀਂ ਉਸ ਤੋਂ ਨਹੀਂ ਬਚ ਸਕਦੇ, ਮੈਂ ਇਹ ਕਹਿਣਾ ਚਾਹੁੰਦਾ। ਠੀਕ ਹੈ ਲਾਮਾ ਸਾਹਿਬ, ਮੈਂ ਜਾਣਨਾ ਚਾਹਾਂਗਾ ਕਿ USA ਦੇ ਸਿੱਖ ਸੰਗਤਾਂ, ਕਿਉਂਕਿ USA ਤੁਸੀਂ ਰਹਿੰਦੇ ਹੈਗੇ ਔਰ USA ਦਾ ਇਹ ਵਾਕਿਆ ਹੈਗਾ, ਸਾਊਥ ਅਮਰੀਕਾ ਚਿਲੇ ਦਾ ਵਾਕਿਆ ਹੈਗਾ, USA ਦੀ ਸਿੱਖ ਸੰਗਤਾਂ ਇਸ ਬਾਰੇ ਕੀ ਸੋਚਦੀਆਂ ਨੇ, ਉਹਨਾਂ ਦੀ ਇਸ ਬਾਰੇ ਕੀ ਪ੍ਰਤੀਕਿਰਿਆ, ਕਿਉਂਕਿ ਇਹ ਘਟਨਾ USA ਦੀ ਹੈ। ਜੀ ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਅਸੀਂ ਰੋਜ਼ ਪੜ੍ਹਦੇ ਹਾਂ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਿਆਇਤ। ਖਾਲਸਾ ਭਾਵੇਂ ਕਿੱਥੇ ਵੀ ਵਸਦਾ ਹੈ ਉਹਦੀਆਂ ਭਾਵਨਾਵਾਂ ਇੱਕੋ ਹੀ ਹੈ, ਮਗਰ ਇੱਥੇ ਜਿਹੜੀ ਹੈ ਉਹ ਥੋੜੀ ਖੁੱਲ੍ਹ ਕੇ ਹੁੰਦੀ ਹੈ ਔਰ ਪ੍ਰਖਰ ਰੂਪ ਵਿੱਚ ਔਰ ਬੜੀ ਉਜਾਗਰ ਹੋ ਕੇ ਔਰ ਤਿੱਖੀ ਸੁਰ ਦੇ ਵਿੱਚ ਉਹ ਆਪਣੀ ਜਿਹੜਾ ਰਿਐਕਸ਼ਨ ਦਿੰਦੇ ਔਰ ਪ੍ਰਤੀਕਿਰਿਆ ਵਿਅਕਤ ਕਰਦੇ ਆ। ਉਹਦਾ ਕਾਰਨ ਇਹ ਹੈ ਕਿ ਉਹਨਾਂ ਨੂੰ ਲੱਗਦਾ ਹੈਗਾ ਕਿ ਇੱਥੇ ਸਾਨੂੰ ਬੋਲਣ ਦੀ ਆਜ਼ਾਦੀ, ਅਸੀਂ ਆਪਣੀ ਗੱਲ ਦਿਲ ਦੀ ਕਰ ਸਕਦੇ ਹੈਗੇ ਆ। ਹਿੰਦੁਸਤਾਨ ਦੇ ਵਿੱਚ ਬੋਲਣ ਲੱਗਿਆਂ ਵੀ ਉਹਨੂੰ ਕਈ ਵਾਰ ਸੋਚਣਾ ਪੈਂਦਾ, ਕਈ ਉਹਨਾਂ ਦੀਆਂ ਮਜਬੂਰੀਆਂ ਜਾਂ ਲਾਲਚ
या कई होर कारण हो जाते हैं या एक हादसे में जिवें कहा जाता है कि हिंदुस्तान दे विच भी फ्रीडम ऑफ स्पीच है पर फ्रीडम आफ्टर स्पीच नहीं हैगी। तो इस करके बड़ी बारी हुंदा है कि वह अपनी आवाज खुल के नहीं बोलते नहीं कह सकते जिहड़े इत्थे दे हैगे है वह कह सकते हैं। और इस दे उत्ते कोई दो राय नहीं कि यह बहुत ही घृणित कार्रवाई है और भारत सरकार इस दे लई जिम्मेवार है, मगर उहदे नाल श्रोमणी गुरुद्वारा प्रबंधक कमेटी इस नूं की किवें लैंदी है यह बहुत जरूरी है। और खास करके जिहड़े राजनीतिक बंदे हुंदे है जिहड़े भी राजनीतिक होण भावें उह राष्ट्रपति दा अहुदा उह भी राजनीतिक ही जिहड़ियां अपॉइंटमेंट्स हैगियां, सो इहदे ते इक ध्यान देण वाली गल है। बहुत पहले एक कौमी तौर दे उत्ते सीगा कि जिहड़े साडे धार्मिक समागम हन ओह धार्मिक ही रहने चाहीदे हन, ओह राजनीतिक बंदियां नूं जिन्नी असीं नेड़ता करांगे उन्हां नूं लिया लिया के अनधिकारत बंदियां नूं कृपाना दे सरोपे दित्ते जाणगे उहदा फिर रिजल्ट इही होएगा कि ओह साडे ते ही ओह जिहड़े आ फिर इस किस्म दे ओह शाब्दिक हमले जिहड़े आ फिर सिक्खी दे उत्ते होणगे। ਤੁਸੀਂ ਗੱਲ ਕੀਤੀ ਹੈ ਕਿ ਐਸ ਜੀ ਪੀ ਸੀ ਨੂੰ ਕਿੱਦਾਂ ਲੈਂਦੇ, ਮੈਂ ਤੁਹਾਨੂੰ ਜਾਣੂ ਕਰਾਉਣਾ ਚਾਹੁੰਦਾ ਕਿ ਅੱਜ ਐਸ ਜੀ ਪੀ ਸੀ ਵੱਲੋਂ ਵੀ ਐਸ ਦਾ ਲੌਂਗੋਵਾਲ ਸਾਹਿਬ ਵੱਲੋਂ ਵੀ ਜੋ ਪ੍ਰਧਾਨ ਐਸ ਜੀ ਪੀ ਸੀ ਉਹਨਾਂ ਵੱਲੋਂ ਐਸ ਜੀ ਦਾ ਕੰਡੈਮ ਕੀਤਾ ਗਿਆ, ਔਰ ਦੂਸਰਾ ਦਿੱਲੀ ਗੁਰੂ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਨੇ ਵੀ ਜਿਹੜਾ ਹੈਗਾ ਇੱਕ ਲੈਟਰ ਜਿਹੜਾ ਹੈਗਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੈਟਰ ਪੈਡ ਤੇ ਲਿਖਿਆ ਹੈਗਾ, ਔਰ ਤੁਸੀਂ ਦੇਖ ਵੀ ਰਹੇ ਹੋ ਸਕਰੀਨ ਤੇ, ਔਰ ਉਹਦੇ ਵਿੱਚ ਉਹਨਾਂ ਨੇ ਜਾਣੂ ਕਰਾਇਆ ਕਿ ਜੋ ਹੈਗਾ ਏਦਾਂ ਨਹੀਂ ਹੋਣਾ ਚਾਹੀਦਾ, ਮੂਲ ਮੰਤਰ ਦਾ ਜਿਹੜਾ ਹੈਗਾ ਸਤਿਕਾਰ ਹੁੰਦਾ ਹੈਗਾ ਔਰ ਸਿੱਖ ਇੱਥੇ ਨੱਚਦੇ ਨਹੀਂ ਹੈਗੇ। ਔਰ ਮਨਜਿੰਦਰ ਸਿੰਘ ਸਿਰਸਾ ਨੇ ਜੋ ਬਿਆਨ ਦਿੱਤਾ ਉਹਨਾਂ ਨੇ ਕਿਹਾ ਕਿ ਉਹ ਜੋ ਪ੍ਰੋਟੋਕਾਲ ਜਿਹੜੇ ਆਫਿਸਰ ਹੈਗੇ ਜਿਹੜੇ ਉਹਨਾਂ ਨੇ ਕਿਹਾ ਕਿ ਰਾਮਨਾਥ ਗੋਵਿੰਦ ਜਿਹੜੇ ਹੈਗੇ ਉਹਨਾਂ ਦੀ ਨੌਲੇਜ ਦੇ ਵਿੱਚ ਹੈ ਨਹੀਂ ਹੁੰਦਾ ਕਿ ਬਈ ਕੀ ਪ੍ਰੋਗਰਾਮ ਹੈ ਜਾਂ ਕੀ ਨਹੀਂ ਹੈ, ਜਿਹੜੇ ਪ੍ਰੋਟੋਕਾਲ ਆਫਿਸਰ ਜਾਂ ਜਿਹੜੇ ਆਰਗਨਾਈਜ਼ਰ ਨੇ ਉਹਨਾਂ ਦੇ ਉੱਪਰ ਜਿਹੜੀ ਹੈਗੀ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਔਰ ਪ੍ਰਧਾਨ ਮੰਤਰੀ ਜੋ ਕਿ ਪ੍ਰੈਜ਼ੀਡੈਂਟ ਆਫਿਸ ਦੇ ਜਿਹੜੇ ਲੋਕ ਜਿਨ੍ਹਾਂ ਨੂੰ ਇਹ ਪ੍ਰੋਟੋਕਾਲ ਪਤਾ ਹੁੰਦਾ ਕੀ ਪ੍ਰੋਗਰਾਮ ਹੈ ਕੀ ਨਹੀਂ, ਉਹਨਾਂ ਦੇ ਉੱਪਰ ਜਿਹੜਾ ਹੈਗਾ ਐਕਸ਼ਨ ਹੋਣਾ ਚਾਹੀਦਾ ਔਰ ਹੋਣੀ ਵੀ ਚਾਹੀਦੀ ਹੈ। ਪਰ ਇਹ ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਕੱਲ ਪਰਸੋਂ ਇਹ ਵੀਡੀਓ ਵਾਇਰਲ ਹੋਈ ਹੈ ਤੇ ਅੱਜ ਜਿਹੜੇ ਹੈਗੇ ਬਿਆਨ ਵੀ ਐਸ ਜੀ ਪੀ ਸੀ ਦੇ ਹੋਰ ਦਿੱਲੀ ਕਮੇਟੀ ਦੇ ਆਉਣੇ ਸ਼ੁਰੂ ਹੋ ਗਏ ਆ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ? ਆਮ ਤੌਰ ਤੇ ਜਦ ਕੋਈ ਬੀਜੇਪੀ ਵੱਲੋਂ ਜਾਂ ਕੋਈ ਇਹੋ ਜਿਹੀ ਘਟਨਾ ਹੁੰਦੀ ਹੈਗੀ ਆ ਤੇ ਛੇਤੀ ਬਿਆਨ ਆਉਂਦੇ ਨਹੀਂ ਨੇ, ਪਰ ਹੁਣ ਐਸ ਜੀ ਪੀ ਸੀ ਔਰ ਦਿੱਲੀ ਕਮੇਟੀ ਦੋਨੋਂ ਹੀ ਜਿਹੜੀ ਹੈਗੀ ਆ ਐਕਟਿਵ ਹੋ ਗਈਆਂ ਨੇ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ? ਇਹ ਪੋਜ਼ਿਟਿਵ ਚੀਜ਼ ਹੈਗੀ ਜਾਂ ਇਹਦੇ ਵਿੱਚ ਕੋਈ ਏਜੰਡਾ ਹੋ ਸਕਦਾ? ਜੀ ਜੀ, ਇਹਦੇ ਤੇ ਮੈਂ ਤੁਹਾਨੂੰ ਇੱਕੋ ਗੱਲ ਕਹਿਣੀ ਚਾਹੁੰਦਾ, ਜਿਹੜੇ ਬਿਆਨ ਆ ਰਹੇ ਆ ਨਾ ਉਹ ਬਿਆਨ ਵੀ ਤਾਂ ਆ ਰਹੇ ਹੈਗੇ ਆ ਕਿਉਂਕਿ ਲੋਕਾਂ ਦੇ ਵਿੱਚ ਥੋੜੀ ਜਾਗਰਤੀ ਵਧੀ ਹੈ, ਲੋਕਾਂ ਦਾ ਗੁੱਸਾ ਔਰ ਰਮੋ ਜਿਹੜਾ ਗਮੋ ਰੰਜ ਹੈਗਾ ਰੰਜੋ ਗਮ ਹੈਗਾ ਉਹਦਾ ਇਹ ਰਿਐਕਸ਼ਨ ਹੈਗਾ। ਬਾਕੀ ਰਹਿ ਗਈ ਗੱਲ ਕਿ ਜੀ ਉਹ ਬਿਆਨ ਦੇ ਦਿੱਤਾ ਜੀ ਤੁਸੀਂ ਇਹਨੂੰ ਅਸੀਂ ਗਮ ਗੁੱਸੇ ਦਾ ਇਜ਼ਹਾਰ ਕਰਦੇ ਹਾਂ ਅਸੀਂ ਨਿੰਦਾ ਕਰਦੇ ਹਾਂ। ਮੈਨੂੰ ਯਾਦ ਹੈ ਕਾਫੀ ਦੇਰ ਪਹਿਲੇ ਬੰਗਾਲ ਅਸੈਂਬਲੀ ਦੇ ਵਿੱਚ ਸ਼ਾਇਦ ਧਰਮਵੀਰ ਸੀ ਤੇ ਉਹਦੇ ਅਸੈਂਬਲੀ ਚ ਇੱਕ ਮੈਂਬਰ ਨੇ ਦੂਜੇ ਨੂੰ ਮੁੱਕਾ ਮਾਰ ਦਿੱਤਾ, ਸਪੀਕਰ ਨੇ ਕਿਹਾ ਯੂ ਵਿਡਰਾ, ਉਹ ਕਹਿੰਦਾ ਜੀ ਆਈ ਵਿਡਰਾ, ਉਹਨੇ ਕਿਹਾ ਜੀ ਗੱਲ ਖਤਮ ਹੋ ਗਈ ਐਕਸਪੰਜ। ਗੱਲ ਇਹ ਹੈਗੀ ਹੈ ਕਿ ਇਹ ਕੀ ਯਕੀਨੀ ਬਣਾਏਗੀ ਭਾਰਤ ਸਰਕਾਰ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਏਗੀ। ਤੁਸੀਂ ਆਪਣੀ ਤਰਫੋਂ ਉਹਨਾਂ ਨੂੰ ਨਿੰਦਾ ਕਰ ਦਿੱਤੀ ਪਰ ਕੀ ਸਰਕਾਰ ਵੱਲੋਂ ਤੁਹਾਨੂੰ ਲਿਖ ਕੇ ਦਿੱਤਾ ਗਿਆ ਕਿ ਇਸ ਤਰ੍ਹਾਂ ਨਹੀਂ ਕਰਾਂਗੇ? ਰਾਸ਼ਟਰਪਤੀ ਦੀ ਮੌਜੂਦਗੀ ਦੇ ਵਿੱਚ ਹੁੰਦਾ ਹੈ, ਰਾਸ਼ਟਰਪਤੀ ਉਸ ਤੋਂ ਬਰੀ ਨਹੀਂ ਹੋ ਸਕਦਾ, ਭਾਰਤ ਸਰਕਾਰ ਬਰੀ ਨਹੀਂ ਹੋ ਸਕਦੀ, ਉਹ ਜਿਹਨੂੰ ਮਰਜ਼ੀ ਕਰਨ, ਪਰ ਕੀ ਉਹ ਯਕੀਨ ਦਿਵਾਉਣਗੇ ਭਾਰਤ ਸਰਕਾਰ ਵੱਲੋਂ ਜਾਂ ਉਹਨਾਂ ਵੱਲੋਂ ਜਾਂ ਰਾਸ਼ਟਰਪਤੀ ਵੱਲੋਂ ਕਿ ਉਹ ਅੱਗੇ ਤੋਂ ਐਸੀ ਕੋਈ ਕਾਰਵਾਈ ਨਹੀਂ ਕਰਨਗੇ? ਔਰ ਖਾਸ ਕਰਕੇ ਸਿੱਖਾਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਹੈਗੀਆਂ ਉਹਦੀ ਕਦਰ ਕੀਤੀ ਜਾਏਗੀ? ਅਗਰ ਇਹ ਯਕੀਨ ਨਹੀਂ ਆ, ਅਗਰ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਇਹ ਕਹਿ ਦੇਣਾ ਜੀ ਅਸੀਂ ਬੜਾ ਪ੍ਰੋਟੈਸਟ ਕਰਦੇ ਹਾਂ, ਉਹਨਾਂ ਨੂੰ ਤੁਹਾਡੀ ਪ੍ਰੋਟੈਸਟ ਦੀ ਕੀ ਪਰਵਾਹ, ਤੁਸੀਂ ਅੱਗੇ ਇੰਨਾ ਕੁਝ ਕਰ ਚੁੱਕੇ ਹੋ ਤਾਂ ਉਹਦੇ ਚ ਕੀ ਹੋ ਗਿਆ? ਨਹੀਂ ਨਹੀਂ, ਪਰ ਫਿਰ ਵੀ ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਜਦੋਂ ਕੋਈ ਬੀਜੇਪੀ ਦਾ ਮਾਮਲਾ ਆ ਜਾਂਦਾ ਤੇ ਸਰਕਾਰਾਂ ਜਿਹੜੀਆਂ ਹੁੰਦੀਆਂ ਨਾ ਸਾਡੀਆਂ, ਕਿਉਂਕਿ ਬੀਜੇਪੀ ਦੇ ਨਾਲ ਲਾਈਨਸ ਹੈਗਾ ਅਕਾਲੀ ਦਲ ਦਾ ਔਰ ਐਸ ਜੀ ਪੀ ਸੀ ਦਿੱਲੀ ਕਮੇਟੀ ਦੇ ਪ੍ਰਭਾਵ ਚ ਹੈਗੀ ਆ, ਅਕਾਲੀ ਦਲ ਉਹਨਾਂ ਦੇ ਵਿੱਚ ਹੈਗੀ ਆ, ਤੇ ਇਹੋ ਜਿਹੀ ਜੋ ਸਰਕਾਰੀ ਪੱਧਰ ਤੇ ਜਾਂ ਕੋਈ ਗਲਤੀਆਂ ਹੁੰਦੀਆਂ ਤੇ ਦਿੱਲੀ ਕਮੇਟੀ ਐਸ ਜੀ ਪੀ ਸੀ ਥੋੜਾ ਜਿਹਾ ਇਸ ਮਾਮਲੇ ਦੇ ਵਿੱਚ ਸਬਰ ਕਰ ਲੈਂਦੀ ਹੈ ਕੋਈ ਐਕਸ਼ਨ ਲੈਣ ਦੇ ਵਿੱਚ, ਪਰ ਐਤਕੀ ਦੇਖਿਆ ਗਿਆ ਕਿ ਸ਼ਾਇਦ ਸੰਗਤ ਤੱਕ ਵੀ ਪੂਰੇ ਤਰੀਕੇ ਗੱਲ ਨਹੀਂ ਪਹੁੰਚੀ ਅਜੇ, ਜੇ ਵੀਡੀਓ ਜਿਹੜੀ ਹੈਗੀ ਇੰਡੀਆ ਦੇ ਵਿੱਚ ਪੂਰੇ ਤਰੀਕੇ ਨਾਲ ਵਾਇਰਲ ਨਹੀਂ ਹੋਈ ਹੈ, ਜਿੱਥੇ ਹਰ ਬੰਦੇ ਦੇ ਫੋਨ ਦੇ ਵਿੱਚ ਹੁੰਦੀ ਹੈ, ਪਰ ਪਹਿਲੇ ਹੀ ਸਾਡੀ ਕਮੇਟੀਆਂ ਜਿਹੜੀ ਹੈਗੀਆਂ ਪਹਿਲੇ ਹੀ ਐਕਟਿਵ ਹੋ ਗਈਆਂ ਔਰ ਸਹੀ ਟਾਈਮ ਤੇ ਐਕਟਿਵ ਹੋ ਗਈਆਂ ਇੱਕ ਦਿਨ ਦੇ ਗੈਪ ਦੇ ਬਾਅਦ ਹੀ। ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ ਕਿ ਬੀਜੇਪੀ ਦੇ ਐਮਐਲਏ ਹੋਣ ਦੇ ਬਾਵਜੂਦ ਵੀ ਮਨਜਿੰਦਰ ਸਿੰਘ ਸਿਰਸਾ ਵੀ ਇਸ ਨੂੰ ਕੰਡੈਮ ਤਾਂ ਕਰ ਰਹੇ, ਉਹਨਾਂ ਦਾ ਫਰਜ਼ ਬਣਦਾ ਹੈਗਾ, ਪਰ ਉਹਨਾਂ ਨੇ ਇਸ ਬਾਰੇ ਲਿਖਿਆ ਵੀ ਹੈਗਾ, ਕੀ ਇਸ ਸੰਗਤ ਦੇ ਨਾਲ ਵਾਕਈ ਜਿਹੜਾ ਹੈਗਾ ਉਹ ਜਿਹੜਾ ਹੈਗਾ ਇਨਸਾਫ ਨਿਭਾ ਰਹੇ ਨੇ? ਦੇਖੋ ਮੈਂ ਉਹੀ ਬੇਨਤੀ ਕਰ ਰਿਹਾ ਕਿ ਪ੍ਰੋਟੈਸਟ ਕਰ ਦੇਣਾ ਉਹਨਾਂ ਨੇ ਕਿੰਨੀ ਕੁ
ਉਹਨਾਂ ਨੂੰ ਵੀ ਪਤਾ ਹੈ ਕਿਤਨਾ ਕਰਨਾ ਹੈ ਔਰ ਕਿੱਥੇ ਤੱਕ ਕਿਸ ਲੈਵਲ ਤੱਕ ਕਰਨਾ ਹੈ। ਪਰ ਗੱਲ ਤਾਂ ਇਹ ਹੈ ਕਿ ਜੇਕਰ ਉਹਦਾ ਕੋਈ ਨਤੀਜਾ ਦੇਖਣਾ ਪਏਗਾ ਕਿ ਉਹਦਾ ਕੀ ਨਿਕਲਦਾ। ਤੁਸੀਂ ਪ੍ਰੋਟੈਸਟ ਕਰ ਦਿੱਤਾ, ਤੁਸੀਂ ਆਪਣੀ ਕਾਰਵਾਈ ਕਰ ਦਿੱਤੀ, ਪਰ ਕੀ ਸਰਕਾਰ ਨੇ ਉਸਦਾ ਕੋਈ ਨੋਟਿਸ ਲੈ ਕੇ ਤੁਹਾਨੂੰ ਉਹਦਾ ਜਵਾਬ ਕੀ ਦਿੰਦੇ ਹੈ? ਕਿਸ ਦਾ ਇੰਤਜ਼ਾਰ ਕਰਨਾ ਹੋਏਗਾ? ਇਹ ਦੇਖਣਾ ਹੋਏਗਾ ਕਿ ਕੇਵਲ ਤੁਹਾਡੇ ਪ੍ਰੋਟੈਸਟ ਨੂੰ ਅਸੀਂ ਲੈ ਕੇ ਤੇ ਆਪਣੀ ਸੈਟੀਸਫੈਕਸ਼ਨ ਕਰ। ਇਹੀ ਇਹੀ ਮੈਂ ਤੁਹਾਨੂੰ ਦੱਸਦਾ, ਮੈਂ ਸਵਾਲ ਕੀਤਾ ਸਿਮਰਜੀਤ ਸਿੰਘ ਸਰਸਾ ਸਾਹਿਬ ਨੂੰ ਕਿ ਵੀ ਵੀ ਤੁਸੀਂ ਲੈਟਰ ਤਾਂ ਲਿਖ ਦਿੱਤਾ ਪਰ ਹਜੇ ਤੱਕ ਉਹ ਵੀਡੀਓ ਜਿਹੜੀ ਹੈਗੀ ਰਿਮੂਵ ਨਹੀਂ ਹੋਈ ਆ। ਸੋ ਇਹ ਗੱਲ ਤੁਹਾਡੀ ਠੀਕ ਇੱਥੇ ਟੁੱਕਦੀ ਹੈਗੀ ਕਿ ਸਰਕਾਰ ਆ ਉਹਦਾ ਰਿਸਪੌਂਸ ਕਿਸ ਤਰੀਕੇ ਕਰਦੀ ਹੈਗੀ, ਕਿਉਂਕਿ ਹਜੇ ਵੀ ਤੁਸੀਂ ਹੁਣੇ ਵੀ ਜੋ ਪ੍ਰੋਗਰਾਮ ਚੱਲ ਰਿਹਾ ਇਸ ਟਾਈਮ ਅਸੀਂ ਸ਼ੂਟ ਕਰ ਰਹੇ ਹਾਂ, ਰਿਕਾਰਡ ਕਰ ਰਹੇ ਹਾਂ, ਹਜੇ ਵੀ ਤੁਸੀਂ ਜੋ ਪ੍ਰੈਜ਼ੀਡੈਂਟ ਆਫ ਇੰਡੀਆ ਦਾ ਫੇਸਬੁੱਕ ਪੇਜ ਚੈੱਕ ਕਰਕੇ ਉਹ ਵੀਡੀਓ ਜਿਹੜਾ ਹੈਗਾ ਦੇਖ ਸਕਦੇ ਹੋ, ਕੋਈ ਦੂਰ ਨਹੀਂ ਹੈਗੀ। 1 ਅਪ੍ਰੈਲ ਦੀ ਇੰਡੀਅਨ ਟਾਈਮ ਦੀ 1 ਅਪ੍ਰੈਲ ਦੇ ਤਕਰੀਬਨ 8 ਵਜੇ ਕਰੀਬ ਉਹ ਵੀਡੀਓ ਪੋਸਟ ਹੋਈ ਹੋਈ ਹੈ ਔਰ ਉਹ ਸਾਰਾ ਸਕਰੀਨਸ਼ਾਟ ਵੀ ਅਸੀਂ ਤੁਹਾਨੂੰ ਇੱਥੇ ਦਿਖਾ ਰਹੇ ਹੈਗੇ ਆ। ਲਾਂਬਾ ਸਾਹਿਬ ਕੀ ਕਹਿਣਾ ਚਾਹੋਗੇ ਕਿ ਫਿਰ ਉਹੀ ਸਵਾਲ ਹੈਗਾ ਕਿ USA ਦੀ ਸਿੱਖ ਸੰਗਤਾਂ, USA ਦੀ ਪ੍ਰਬੰਧਕ ਕਮੇਟੀਆਂ ਦਾ ਇਸ ਬਾਰੇ ਕੀ ਕਹਿਣਾ ਕਿ ਇਸ ਬਾਰੇ ਉਹ ਕੋਈ ਮੁਜ਼ਾਹਰਾ ਜਾਂ ਕੋਈ ਪ੍ਰਦਰਸ਼ਨ ਜਾਂ ਕੋਈ ਲਿਖਤੀ ਰੂਪ ਦੇ ਵਿੱਚ ਇੰਡੀਅਨ ਅੰਬੈਸੀ ਨੂੰ ਕੋਈ ਲੈਟਰ ਦੇ ਰਹੇ ਨੇ ਇਸ ਬਾਰੇ ਕਿ ਨਹੀਂ? ਨਹੀਂ, ਇੱਥੋਂ ਦੇਣ ਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਜਿਹੜੀਆਂ ਸੰਸਥਾਵਾਂ ਦੇ ਚੁੱਕੀਆਂ, ਇੱਥੋਂ ਦੀ ਸੰਗਤ ਸਿਰਫ ਇੰਤਜ਼ਾਰ ਕਰੇਗੀ ਕਿ ਉਸਦਾ ਰਿਸਪਾਂਸ ਕੀ ਆਉਂਦਾ। ਜਿਹੜੀਆਂ ਜ਼ਿੰਮੇਵਾਰ ਸਰਕਾਰ ਵੱਲੋਂ ਜਾਂ ਰਾਸ਼ਟਰਪਤੀ ਭਵਨ ਵੱਲੋਂ ਜਾਂ ਹੋਰ ਕੋਈ ਕਰਕੇ ਇੱਕ ਫਾਰਮਲ ਰਿਸਪਾਂਸ ਨਹੀਂ, ਕੀ ਉਹਦੇ ਵਿੱਚ ਕੋਈ ਯਕੀਨ ਆਉਂਦਾ? ਔਰ ਇਹ ਦੇਖਣਾ ਹੋਏਗਾ ਕਿ ਅੱਜ ਤੋਂ ਬਾਅਦ ਇਹ ਇਸ ਤਰ੍ਹਾਂ ਦੀਆਂ ਬੇਹੁਰਮਤੀ ਵਾਲੀਆਂ ਕਾਰਵਾਈਆਂ ਬੰਦ ਹੋ ਜਾਣਗੀਆਂ। ਕੀ ਇਹ ਯਕੀਨ ਦਵਾਇਆ ਜਾਂਦਾ ਕਿ ਅੱਗੋਂ ਨਹੀਂ ਹੋਏਗਾ? ਸੰਗਤ ਇਹ ਚਾਹੁੰਦੀ ਹੈ, ਹਰ ਵਾਰੀ ਅਸੀਂ ਕਰਦੇ ਹਾਂ, ਬਾਰ ਬਾਰ ਅਸੀਂ ਪ੍ਰੋਟੈਸਟ ਕਰਦੇ ਹਾਂ, ਫਿਰ ਦੂਜਾ ਚੀਜ਼ ਤਿਆਰ ਹੋ ਜਾਂਦੀ ਹੈ, ਇੱਕ ਚੀਜ਼ ਜਦੋਂ ਖਤਮ ਹੁੰਦੀ ਹੈ ਦੂਜੀ ਹੋ ਜਾਂਦੀ ਹੈ। ਇਹ ਬੜੀ ਮਾੜੀ ਗੱਲ ਹੈ ਕਿ ਅਸੀਂ ਇੱਕ ਚੀਜ਼ ਲਈ ਐਜੀਟੇਸ਼ਨ ਕਰਦੇ ਹਾਂ, ਦੂਜੇ ਪਾਸੇ ਆ ਜਾਂਦੀ ਹੈ। ਇਹਦਾ ਮਤਲਬ ਐਸਾ ਨਾ ਹੋਏ ਕਿ ਇਹ ਇਸੇ ਵਿੱਚ ਹੀ ਕੌਮ ਨੂੰ ਉਲਝਾਈ ਰੱਖਿਆ ਜਾਏ ਤੇ ਅਗਲੇ ਜਿਹੜੇ ਹੈਗੇ ਆ ਹੋਰ ਮਸਲੇ ਜਿਹੜੇ ਆ ਉਹ ਖੜੇ ਹੁੰਦੇ ਰਹਿਣ। ਠੀਕ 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 ਹੈ ਲਾਂਬਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਸੰਦੇਸ਼ ਅਕਾਲ ਚੰਦ ਦੇਖ ਰਹੇ ਦਰਸ਼ਕਾਂ ਨੂੰ ਤੁਸੀਂ ਕੋਈ ਦੇਣਾ ਚਾਹੋਗੇ ਆਪਣੇ ਵੱਲੋਂ? ਬਹੁਤ ਅਰਦਾਸ ਕਰ ਸਕਦੇ ਹਾਂ ਜੀ ਕਿ ਜਿਹੜੇ ਪੰਥਕ ਮੁੱਦੇ ਹਨ ਜਿਹੜੇ ਚੁੱਕੇ ਜਾਣੇ ਚਾਹੀਦੇ ਹਨ, ਜਿਹੜੇ ਨਹੀਂ ਚੁੱਕੇ ਜਾ ਰਹੇ, ਇੱਕ ਮੁੱਦਾ ਨਹੀਂ ਹੈ, ਬਹੁਤ ਹੈ। ਸਾਡੀਆਂ ਅਸੀਮ ਕੌਮ ਦੀ ਤਾਕਤ ਵੀ ਹੈ ਪਰ ਦੂਜੇ ਪਾਸੇ ਚੁਣੌਤੀਆਂ ਵੀ ਬਹੁਤ ਹਨ। ਸਭ ਤੋਂ ਵੱਡੀ ਗੱਲ ਹੈਗੀ ਹੈ ਜਾਣਕਾਰੀ ਦਾ ਜਿਹੜਾ ਪ੍ਰਸਾਰ ਕਰਨਾ, ਸਾਨੂੰ ਪਤਾ ਹੋਏ ਕਿ ਕੀ ਹੈ। ਬਹੁਤੀ ਵਾਰੀ ਤਾਂ ਇਹ ਹੁੰਦਾ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਨਾਲ ਹੋ ਕੀ ਰਿਹਾ, ਅਸੀਂ ਦੇਖ ਹੀ ਨਹੀਂ ਪਾਉਂਦੇ, ਅਸੀਂ ਸਮਝ ਨਹੀਂ ਪਾਉਂਦੇ, ਔਰ ਜਿੰਨੀ ਦੇਰ ਸਾਨੂੰ ਪਤਾ ਨਾ ਹੋਏ ਉਹਦਾ ਹੱਲ ਕਿਵੇਂ ਕੱਢਾਂਗੇ। ਇਸ ਕਰਕੇ ਸਭ ਤੋਂ ਪਹਿਲੀ ਗੱਲ ਜਿਹੜੀ ਹੈਗੀ ਹੈ ਤੁਹਾਡੀ, ਇਹਨੂੰ IT ਕਿਹਾ ਜਾਂਦਾ, ਇਨਫੋਰਮੇਸ਼ਨ ਟੈਕਨੋਲੋਜੀ ਜਿਹੜਾ ਹੈ। ਅਗਰ ਤੁਸੀਂ ਇਨਫੋਰਮੇਸ਼ਨ ਇਮਾਨਦਾਰੀ ਨਾਲ, ਸਹੀ ਤਰੀਕੇ ਨਾਲ ਔਰ ਪੰਥ ਤੱਕ ਪਹੁੰਚਾ ਸਕੋ, ਅਗਰ ਮਸਲੇ ਉਜਾਗਰ ਕਰ ਸਕੋ, ਸਾਨੂੰ ਪਤਾ ਹੈ ਤੁਹਾਡੇ ਹੱਥ ਵਿੱਚ ਬਹੁਤਾ ਉਹਨੂੰ ਹੱਲ ਕਰਨਾ ਨਹੀਂ ਹੈ, ਪਰ ਜਾਣਕਾਰੀ ਦੇਣਾ ਜਿਹੜਾ ਤੁਹਾਡੇ ਹੱਥ ਵਿੱਚ ਹੈ, ਅਗਰ ਜੇ ਤੁਸੀਂ ਉਸਨੂੰ ਇਮਾਨਦਾਰੀ ਨਾਲ ਔਰ ਇੱਕ ਜਿਹਨੂੰ ਕਹਿ ਲਓ ਕਿ ਗੁਰੂ ਦੀ ਕਿਰਪਾ, ਇੱਕ ਸੇਵਾ ਸਮਝ ਕੇ ਕਰੋ, ਤੇ ਇਹ ਬਹੁਤ ਵੱਡੀ, ਇਹਦੇ ਲਈ ਸਾਡੀ ਅਰਦਾਸ ਹੈ ਕਿ ਵਾਹਿਗੁਰੂ ਤੁਹਾਨੂੰ ਹਿੰਮਤ ਬਖਸ਼ੇ ਔਰ ਇਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਮੁਬਾਰਕ ਹੈ। ਨਹੀਂ ਬਿਲਕੁਲ, ਅਵੇਅਰਨੈਸ ਜਿੱਥੇ ਅਕਾਲ ਚਲਨ ਕਰਾਉਂਦਾ ਹੀ ਹੈ, ਕਦੀ ਕਦੀ ਸੋਲੂਸ਼ਨ ਵਾਰ ਵੀ ਅਸੀਂ ਮੋਸਟ ਆਫ ਸਾਡੀ ਕੋਸ਼ਿਸ਼ ਹੁੰਦੀ ਕਿ ਸੋਲੂਸ਼ਨ ਵੀ ਕਰੀਏ। ਜਿਸ ਤਰੀਕੇ ਮੂਲ ਮੰਤਰ ਦੀ ਜੋ ਵੀਡੀਓ ਸੀਗੀ ਉਹਦੇ ਵਿੱਚ ਸਿਰਫ ਕੱਲੇ ਸੰਗਤ ਨੂੰ ਅਵੇਅਰ ਹੀ ਨਹੀਂ ਕਰਾਇਆ, ਦਾਸ ਨੇ ਆਪ ਜਾ ਕੇ, ਅਕਾਲ ਚਲਨ ਟੀਮ ਨੇ ਆਪ ਜਾ ਕੇ ਉਹ ਬੱਚਿਆਂ ਨੂੰ ਸਮਝਾਇਆ ਸੀਗਾ, ਪਰਿਵਾਰ ਨੂੰ। ਜੇ ਤੁਸੀਂ ਵੀਡੀਓ ਦੇਖੀ ਹੋਵੇ ਤਾਂ ਪਤਾ ਜੀ ਬੱਚਿਆਂ ਨੇ ਬਹੁਤ ਅੱਛੀ ਮੰਗੀ ਸੀਗੀ। ਹਾਂਜੀ ਬਹੁਤ ਹੈ ਉਹ, ਮੈਂ ਉਹ ਦੇਖੋ ਇੱਕ ਨਿੱਜੀ ਸੀਗਾ, ਇੱਕ ਨਿੱਜੀ ਪਰਿਵਾਰ ਦੀ ਤਰਫੋਂ ਗਲਤੀ ਹੋਈ ਸੀਗੀ, ਉਹ ਸਮਝ ਗਏ ਸੀਗੇ ਔਰ ਉਹਨਾਂ ਨੇ ਉਸ ਗੱਲ ਨੂੰ ਸਮਝ ਲਿਆ। ਬਾਕੀ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ, ਮਾਸਟਰ ਤਾਰਾ ਸਿੰਘ ਜੀ ਕਿਹਾ ਕਰਦੇ ਸੀ ਕਿ ਗਲਤੀ ਦੀ ਸਮਝ ਆ ਜਾਏ ਅੱਧੀ ਠੀਕ ਹੋ ਜਾਂਦੀ ਹੈ, ਮੰਨ ਲੈਣ ਤੇ ਪੂਰੀ ਠੀਕ ਹੋ ਜਾਂਦੀ ਹੈ। ਦੇਖਣਾ ਇਹ ਹੈ ਭਾਰਤ ਸਰਕਾਰ ਅਜੇ ਮਹਿਸੂਸ ਵੀ ਕਰਦੀ ਹੈ ਕਿ ਨਹੀਂ, ਫਿਰ ਉਹਨੂੰ ਮੰਨਦੀ ਵੀ ਹੈ ਕਿ ਨਹੀਂ, ਤੇ ਜੇਕਰ ਮੰਨਦੀ ਵੀ ਨਹੀਂ ਔਰ ਉਹਨੂੰ ਦੂਰ ਵੀ ਨਹੀਂ ਕਰਦੀ, ਫਿਰ ਇਹਦਾ ਮਤਲਬ ਪ੍ਰਣਾਲਾ ਉੱਥੇ ਦਾ ਉੱਥੇ। ਹਾਂ ਲਾਂਬਾ ਸਾਹਿਬ, ਆਖਰ ਇੱਥੇ ਜੋ ਸਵਾਲ ਇੱਕ ਹੋਰ ਹੁਣ ਯਾਦ ਆ ਰਿਹਾ ਕਿ ਵੀ ਤੁਸੀਂ ਵੀ ਪਟਨਾ ਦੇ ਤਖਤ ਦੇ ਹੋਰ ਉੱਧਰ ਦੇ ਪ੍ਰਬੰਧਕ ਕਮੇਟੀਆਂ ਦੇ ਕਾਫੀ ਨੇੜੇ ਰਹੇ ਹੈਗੇ ਉੱਧਰ ਦੇ ਪ੍ਰਬੰਧਾਂ ਦੇ, ਔਰ ਰਾਮਨਾਥ ਗੋਵਿੰਦ ਜਿਹੜੇ ਹੈਗੇ ਨੇ ਉਹ ਬਿਹਾਰ ਦੇ ਫਾਰਮਰ ਗਵਰਨਰ ਰਹਿ ਚੁੱਕੇ ਨੇ, ਔਰ 350 ਸਾਲਾਂ ਜਦੋਂ ਪ੍ਰਕਾਸ਼ ਪੁਰਬ ਮਨਾਇਆ ਗਿਆ ਸੀਗਾ ਪਟਨਾ ਦੇ ਵਿੱਚ, ਉਸ ਸਮੇਂ ਉੱਧਰ ਦੇ ਗਵਰਨਰ ਸੀਗੇ, ਹੋਰ ਗੁਰਦੁਆਰਾ ਸਾਹਿਬ ਦੇ ਵਿੱਚ, ਤਖ਼ਤ ਸਾਹਿਬ ਦੇ ਵਿੱਚ ਵੀ ਉਹਨਾਂ ਨੇ ਸ਼ਿਰਕਤ ਕੀਤੀ, ਔਰ ਜੋ ਕਿ ਸਰਕਾਰੀ ਪ੍ਰੋਗਰਾਮ ਜਿਹੜੇ ਹੋਏ ਸੀਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ 350 ਸਾਲਾਂ ਮਨਾਉਣ ਦੇ ਵਿੱਚ, ਉਸ ਦੇ ਵਿੱਚ ਵੀ ਉਹਨਾਂ ਨੇ ਸ਼ਿਰਕਤ ਕੀਤੀ ਸੀਗੀ।
और की तुम लगता कि वह प्रचार जोड़ा है यानी कि फिर इधर तक जो अपने राष्ट्रपति को नहीं दस पाया कि मूल मंत्र की जी है उसके उपर मर्यादा की हैगी है तो जबकि वह इस प्रोग्राम में मशगूल रहे थे तो या जो पता हो कि दो साल भुल गए थे गल ये है कि जिन्हों जिदा टाइटल है राष्ट्रपति राष्ट्र का पति होए उन्हों अगर अपने परिवार का सारे मुल्क का उत्थे रहन वालियां दी भावनावां उन्होंने कल्चर का ना पता होए इस जिम्मेवारी को हर बंदे की नहीं है कि उन्होंने जाके दसे हर चीज मौजूद है उन्होंने को सारे साधन मौजूद है जिथे भी वो जाते हैं उस तो पहला उन्होंने ब्रीफिंग भी होंगी है और खास करके ये 550 साल गुरु नानक देव जी महाराज का प्रकाश दिवस आ रहा है जिथे उन्होंने बाणी का उन्होंने हर चीज का जो प्रचार प्रसार करना है और इस तो पहले 500 साल भी मनाया गया जिदे ते भारत सरकार ने ही किताबा छापिया और बहुत सोहनिया किताबा सी गुरु नानक फाउंडेशन ने लैंग्वेज जी इन्हों की पब्लीकेशन डिवीजन ने भी गुरु नानक देव जी के उ बहुत अच्छा और एक्सटेंडेड का मटीरियल जो जिन्हों कहा जा सकता है वह मटीरियल भी छापिया गुण तुसी सारा समान परोसते देंदे हो ना पर उन्हों हासिल करना ते बंदे दे उते डिपेंड करेगा अगर मेरे को लाइब्रेरी है भावे उते हजारा किताबा होणगियां पर ए मेरी इच्छा ए ख्वाहिश और मेरी जिम्मेवारी दा मैनू किन्ना एहसास है उस दे नाल होएगा क्योंकि जे कोई होर कर जाना ते कर समझांदी सीगी जे कोई होर ओदे विच हां जी क्यों मैं कह रहा लावां ते क्योंकि जे कोई होर बंदा करदा ते शायद समझ भी आते कि जी किसी होर बंदे दी हाजरी काम होंदा समझ आता पर जो कि रामनाथ कोविंद का पूरा बैकग्राउंड रहा है पटना साहब की धरती तो प्रोग्राम में शिरकत रहे इस करके बड़ी हैरानगी जी होंगी इस मामले गल ये हैगी है चलो गुरु कृपा करे मैं यही बार बार कह रहा है कि बिहार जिहड़ी है ऐसी पवित्र धरती हैगी है जिथे गुरु नानक साहब दे बहुत ज्यादा उन्होंने स्थान हैं बहुत ज्यादा उन्होंने क्योंकि गुरु नानक देव जी महाराज ने बिहार का दौरा किया पटना साहब गए थे उत्थे वो सारे जेडे जेडे उन्होंने कौतक सन उत्थे पटना साहब दे उस तो बाद गुरु तेग बहादुर जी भी उस जगह के उत्ते दोबारा गए गुरु गोबिंद सिंह साहब का प्रकाश होया सो वह पावन धरती है जिड़ी के साडा विरसा है साडा तखत है जिहड़ा तखत साहब है और उहदे नाल जुड़ना समझना हौले हौले जिन्ना क प्रचार प्रसार होना चाहिए और जिम्मेवारी जी है, वो हर सिख की भी हैगी है हर सिख अपना जीवन उस तरह का बनाए हर एक उसकी जानकारी दे यही फर्ज भी है और खास करके जेडे राजनीतिक बंदे है उन्हां तो मैनू नहीं लगता तुसी को बहुत ज्यादा उम्मीद रखो कि वह तुहानू कोई प्रचारक नहीं है उन्होंने तो अपनी फॉर्मैलिटी पूरी करनी है उन्होंने हर जगह जाना है प्रोटोकॉल ऑफिसर है हटाया जाना चाहिए गलती है कि संपूर्ण तौर से गलती हैगी है या कोई जो कि प्रेसिडेंट की कोई आप कोई जिम्मेदारी नहीं बनती इस मामले दे विच कि स्टाफ दे ऊपर सारा मैं तो यही कह रहा जी जेड़ा हेड हुंदा हैगा अगर क्रेडिट उन्होंने जाता है किसी भी चीज का तो जिम्मेवारी भी उन्होंने है उन्होंने खुद ही तय करना चाहिए कि उन्होंने कितनी जिम्मेवारी है ठीक है अगर उन्होंने अगर समझाने की लोड़ पवे फिर कोई ठीक नहीं है अगर वो खुद ही जेडे उ मौजूद हैं उन्होंने मौजूदगी उन्होंने मोहर उन्होंने सारी चीज उन्होंने अगर उन्होंने मौजूदगी अगर कुछ होया हुण उन्होंने खुद ही तय करना चाहिए कि खुद अपनी जिम्मेवारी देखण कि किन्नी बनती है उन्होंने किस तरह उसकी जिहड़ा हल जिहड़ा है या उस मसले उन्होंने किस लैवल दे उत्ते जाके इसकी दुरुस्तगी करनी चाहिए ठीक है जी लांबा साहब तुहाडा बहुत बहुत धन्यवाद तुसीं साडे नाल जुड़े और बड़ी जिहड़ी हैगी है कि जो कि इंपोर्टेंट विचार दे तुसीं जो कि सांझ इस मसले ते कीती हैगी है उम्मीद करते हैं इसे तरीके से जुड़े रहांगे और अकाल चैनल तुसीं अपने विचार सांझ करते रहोगे संगत जी यूएसए की जो घटना सी उस मामले दे विच यूएसए न्यू जर्सी तो साडे नाल गुरचरणजीत सिंह लांबा जी जुड़े हुए सीगे अपने विचार उन्होंने सांझ कीते हैं जी बहुत बहुत धन्यवाद करांगे जी वाहिगुरु जी का खालसा वाहिगुरु जी की फतेह जी वाहिगुरु जी की फतेह वाहिगुरु जी की फतेह अकाल चैनल नू सब्सक्राइब करो नवी वीडियोस दी नोटिफिकेशन दे ले बेल आइकन नू क्लिक करना ना भूलना बोलो।